जी जिमी ब्राबर सारे जस टीवी के दर्शकों नूं सत श्री अकाल। मैं थोड़ा सारिआं दा सांझा ते आपां सारी कम्यूनिटी दीआं सांझीआं ते दिल दीआं गल्लां लै के हर मंगलवार की तरह फिर पेश हाँ, जो इंडियन एयरपोर्ट इंडियाना तो आपां प्लेन फीड तो लाइव करते हैं हर मंगलवार 11 तो लैके 11:30 तक। आपां हर कम्यूनिटी की वह गल लभ के लैके आने कि जो साड़ी कम्यूनिटी नूं जिहड़ी हैल्पफुल होवे। ते अज दे नाल आपणा जिहड़ा अज दा मसला है वह कुछ थोड़ा जिहा अलग होगा, क्योंकि अपने गेस्ट भी दो जोड़नगे। आप हेल्थ की गल करेंगे, हेल्थ टिप्स से, क्योंकि हेल्थ जी बहुत ही जरूरी होंगी। जो थोड़ी जी हेल्थ आ ठीक ना हो ते तुसी आबियसली जरूर शरीर में दुख पाओगे। जे जे शरीर ठीक है, हेल्थ ठीक है, आबियसली बंदा बड़ी ही खुशी खुशी अपना जो जीवन है वह बतीत करता, और वह अपनी फैमिली नू, बच्चों हसबेंड नू, माँ प्यो नू, यारां दोस्तां नू, सारिआं नू बड़ी ही आसानी दे नाल जिंदगी जी वधिया बना सकता। लेकिन जे हेल्थ ठीक हो, जे हेल्थ ठीक नहीं तो फिर बहुत प्रॉब्लम जिहड़ियां ने वह खड़िया हो जाए, बच्चों मुश्किल आ जाए, थोड़े माँ प्यो भी मुश्किल आदि, जोड़े थोड़े यार दोस्त भी ने वह भी थोड़े तो परे भजते हैं, क्योंकि कोई भी बंदा इस दुनिया से टेंशन लैके नहीं राजी। वह कहता कि कोई भी जो बीमार बंदा है जां अनहेल्थी बंदा है वह कहता कि यदि टेंशन मैं कास वास्ते लवा। इस वास्ते जी हेल्थ ने हेल्थ में ध्यान में रखना बहुत ही जरूरी है। तो अज के मेरे नाल दो गेस्ट जुड़े ने, अपना कामिया अग्रवाल रोजी संधु, इन्हों वेलकम है। थोड़ा वेलकम जी निघा स्वागत जस टीवी ते जी। सत श्रीकाल जी। ये अपने गेस्ट जिन्होंने बहुत ही कमाल की चीज की है, जेडे आपां इन्हां तों ही पुछांगे। इन्होंने स्पैशली दो इंडियन फीमेल्स ने रल के एक क्लीनिक ब्राउन्सबर्ग इंडियाना दे विच खोल दिता, जिहड़ा मैं दास दी हमेशा तो यह चाहत हुंदी सी कि एक साडा क्लीनिक चाहीदा जिथे लेडीज़ होण, तां कि साडी जिहड़ियां लेडीज़ ने उन्होंने अपनी प्रॉब्लम दसन में संकोच ना हो, और उत्थे जाके कोई प्रॉब्लम हो जी असं इंग्लिश दे विच नहीं एक्सप्लेन कर सकते, वह पंजाबी जां हिंदी जिहड़ियां इंडिया दीआं दो मेजर लैंग्वेजा ने, बाकी भी वैसे मेजर ने लेकिन ज़्यादा पंजाबी जां हिंदी ज़्यादा जाने जाते हैं, उन्होंने करके आप शुरुआत करा अज रोजी जी तो। रोजी जी थोड़ा पहले तो निघा स्वागत है, तुम अपने बारे जरूर दसोगे, तुम पंजाब तो कितों बिलोंग करते हो, बाद क्लीनिक बारे गल करा। मेरी सारू निघी तो प्यार भरी सारे दर्शकों जी सत श्रीकाल। मेरा नाम रोजी संधु है। थैंक यू वेरी मच जिमी ब्राड भाजी तो जस टीवी जिन्होंने सानू इस काबुल समझे कि असी अपनी लाइव इंटरव्यू देिए। सो अगेन मेरा नाम रोजी संधु है जी, तो मैं ब्राउन्सबर्ग इंडियाना च रहनी हाँ, तो मैं इतने इंडियाना च 2002 तो रह रही हाँ। तो असी इतने शिकागो तो मूव की ओरिजिनली इंडिया तो, मैं खन्ने तो हाँ। खन्ना छोटा जिहा टाउन है लुधियाने के लागे, तो मैं क्रिश्चन मैडिकल कॉलेज एंड हॉस्पिटल तो अपनी BSc नर्सिंग की 1992 च। उस तो बाद मैं USA आ गई सी 93 के मैरिज तो बाद, तो अपने हसबेंड के नाल मैं अपनी जिंदगी का सफर असल च शिकागो तो शुरू किया। उत्थे कुछ जिंदगी दे रुझेवियां च छोटे बच्चों च बिजी होने करके फिर काम ही करती रही। काफ़ी हॉस्पिटल च काम किया, लॉन्ग टर्म केयर च काम किया, ICU च, इमरजेंसी रूम च, सारे कितने काम किया। उस तो बाद जो असी इत्थे 2002 के आए, मेरी बहुत ख्वाहिश थी कि मैं मास्टर्स करनी है, पर जिवें कि बच्चों के नाल नहीं कर सकी। फिर इत्थे आण के मौका मिलिया, तो छोटे छोटे बच्चों के नाल 2002 के मैं IUPUI तो मास्टर्स इन नर्सिंग की। मैं इस गल से बहुत ज़्यादा माण है कि मैं ना कि कल्ली पहली पंजाबन सी, पहली इंडियन तो पहली पंजाबन सी जिन्हें मास्टर्स ऑफ नर्सिंग ग्रैजुएट हुई सी मैं, तो इस गल का बहुत मैं माण है जी। ये दूसरा जो क्लीनिक ब्राउन्सबर्ग के खोलिया, जो सारे पता कि ब्राउन्सबर्ग इंडियाना दे एक वैस साइड ते हैगा आ, जिथे आपां काफ़ी वधिया पापूलेशन आ, क्लीन एरिया आ, उहदे बारे क्लीनिक बारे थोड़ा जिहा जरूर दसो कि पंजाबी लेडीज़ नूं किन्नी हैल्प हो सकदी आ। हाँ जी जी, मेरा हमेशा शुरू तो मैनूं 115 साल हो गए ने प्रैक्टिशनर बणिआ। मैं हॉस्पिटलां च काम कीता, लॉन्ग टर्म केयर च, होर डिफरेंट स्पैशलिटीज़, इंटरनल मैडिसिन। ते मेरी शुरू तो यही ख्वाहिश थी कि मैं, मैनू इंडियाना ने ते ब्राउन्सबर्ग ने इन्ना कुछ दिता है कि मैं अपनी कम्यूनिटी नू कुछ वापस दे सकां। एंड एज ए फीमेल सब तो वड्डी मेरी मोटिवेशन मेरी मदर आ, सब तो पहला वाहिगुरु, उस तो बाद मेरी मदर मेरी मोटिवेशन आ, उस तो बाद मेरी मोटिवेशन सी। ते मैनू सी कि मैं कुछ शुरू करना है अपनिया, ना कि सिर्फ लेडीज लई, सारी पंजाबी कम्यूनिटी लई। तो कामना दे नाल जदों मेरी मुलाकात हुई पिछले साल, तो मैनू लगा कि ए राइट परसन है,
कामना इज द राइट परसन जिहदे नाल मैं बैठ के अपने दिल की गल कर सकती हाँ। और असी फिर इस मेरी ख्वाहिश ये सी कि ना कल्ली प्राइमरी केयर अवेलेबल होवे बल्कि वेलनेस जिहदे विच प्रिवेंशन के बीमारी शुरू होने तो पहला ही आपां उहनूं बचा सकीए ते नाल ब्यूटी। तो मेरी एक ख्वाहिश सी कि मैं तिन्ने चीजा एक छत दे थले असी खोल सकीए। सो इस करके इस तरह ब्राउंसबर्ग प्राइमरी केयर एंड वेलनेस होंद दे ਤੇ ਅਸੀਂ ਮਿਲੇ ਫਿਰ ਅਸੀਂ ਗੱਲਬਾਤ ਕੀਤੀ ਤੇ ਇਸ ਤਰ੍ਹਾਂ ਫਿਰ ਅਸੀਂ ਦਾ ਕੁਛ ਹੋਵੇ ਕਿ ਜਿਹਦੇ ਵਿੱਚ ਸਾਰਾ ਕੁਛ ਹੋਵੇ ਵੈਲਨੈਸ ਵੀ ਹੋਵੇ ਪ੍ਰਾਇਮਰੀ ਕੇਅਰ ਵੀ ਹੋਵੇ ਯੋਗਾ ਸਟੂਡੀਓ ਵੀ ਹੋਵੇ। ਉੱਥੋਂ ਫਿਰ ਇਹ ਆਈਡੀਆ ਸ਼ੁਰੂ ਹੋਇਆ ਤੇ ਫਿਰ ਅਸੀਂ ਇਹ 8 ਸਤੰਬਰ ਨੂੰ ਜੀ ਇੱਥੇ ਬ੍ਰਾਊਨਬਰਗ ਦੇ ਵਿੱਚ ਵੈਸਟ ਸਾਈਡ ਦੇ ਵਿੱਚ ਅਸੀਂ ਸ਼ੁਰੂ ਕੀਤਾ ਇਹਦਾ ਕਲੀਨਿਕ। ਸਾਡੀ ਪੇਰੈਂਟ ਦਾ ਨਾਂ ਹੈ ਜੀ ਹਾਰਮਨੀ ਪ੍ਰਾਇਮਰੀ ਕੇਅਰ ਤੇ ਪ੍ਰਕਿਰਤਿਕ ਦਾ ਨਾਮ ਅਸੀਂ ਟਾਊਨ ਦੇ ਕਰਕੇ ਮੈਨੂੰ ਬ੍ਰਾਊਨਬਰਗ ਨੇ ਬਹੁਤ ਕੁਛ ਦਿੱਤਾ ਜਿਵੇਂ ਮੈਂ ਕਿਹਾ ਮੇਰੇ ਬੱਚੇ ਇੱਥੇ ਵੱਡੇ ਹੋਏ ਤੇ ਫਿਰ ਅਸੀਂ ਨਾਂ ਰੱਖਿਆ ਬ੍ਰਾਊਨਬਰਗ ਪ੍ਰਾਇਮਰੀ ਕੇਅਰ ਐਂਡ ਵੈਲਨੈਸ। ਤੇ ਸਾਡਾ ਫੋਨ ਨੰਬਰ ਹੈ ਜੀ 317-456-0411 ਤੇ ਵੈਬਸਾਈਟ ਹੈ ਜੀ www.harmonyprimarycare.com। ਤੁਸੀਂ ਕਾਲ ਕਰ ਸਕਦੇ ਹੋ ਜੇ ਕਿਸੇ ਨੂੰ ਬੋਲੀ ਦੀ ਸਮਝ ਨਹੀਂ ਆਉਂਦੀ ਇਸ ਤਰ੍ਹਾਂ ਤੇ ਮੈਂ ਅਪੁਆਇੰਟਮੈਂਟ ਬਣਾ ਸਕਦੀ ਹਾਂ ਤੇ ਕਾਮਨਾ ਉਹਦੀ ਉਹ ਹਿੰਦੀ ਦੀ ਅਪੁਆਇੰਟਮੈਂਟ ਬਣਾ ਸਕਦੀ ਹੈ ਤੇ ਅਸੀਂ ਫਿਰ ਤੁਹਾਡੀ ਸਾਰੇ ਤਰ੍ਹਾਂ ਨਾਲ ਮਦਦ ਕਰ ਸਕਦੇ ਹਾਂ। ਜਿਵੇਂ ਜਿੰਮੀ ਭਾਜੀ ਨੇ ਕਿਹਾ ਕਿ ਅਸੀਂ ਫੀਮੇਲਸ ਲਈ ਜਿਹੜੀਆਂ ਆਪਣੀਆਂ ਨਹੀਂ ਐਕਸਪ੍ਰੈਸ ਕਰ ਸਕਦੇ ਸਾਰੇ, ਬਟ ਮੈਂ 18 ਸਾਲ ਤੋਂ ਉੱਪਰ ਸਾਰੇ ਪੇਸ਼ੈਂਟ ਪ੍ਰਾਇਮਰੀ ਕੇ ਜੀ। ਦੂਸਰਾ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਜਿਹੜੀ ਜੇ ਕੋਈ ਪ੍ਰੋਬਲਮ ਆਉਂਦੀ ਜਿਹੜੀ ਮੈਡੀਕਲ ਫੀਲਡ ਦੇ ਵਿੱਚ ਤੁਸੀਂ ਕਾਫੀ ਚਿਰ ਤੋਂ ਜੁੜੇ ਆ, ਜੇ ਤੁਹਾਡੇ ਕੋਲ ਨਹੀਂ ਹੱਲ ਹੈਗਾ ਤੁਸੀਂ ਗਾ ਰੈਫਰ ਕਰ ਸਕਦੇ ਕਿਸੇ ਨੂੰ? ਹਾਂਜੀ, ਸੋ ਇਹ ਬਹੁਤ ਵਧੀਆ ਕੁਐਸਚਨ ਤੁਸੀਂ ਪੁੱਛਿਆ ਭਾਜੀ। ਤੇ ਕਿਉਂਕਿ ਪ੍ਰਾਇਮਰੀ ਕੇਅਰ ਸਿਰਫ ਹੁੰਦਾ ਹੈ ਕਿ ਪ੍ਰਾਇਮਰੀ ਕੇਅਰ ਦੇ ਦੋ ਪਹਿਲੂ ਹੁੰਦੇ ਨੇ ਜੀ। ਪ੍ਰਾਇਮਰੀ ਕੇਅਰ ਦਾ ਮਤਲਬ ਹੈ ਕਿ ਜਿਹੜੀਆਂ ਐਗਜ਼ਿਸਟਿੰਗ ਹੈਲਥ ਕੰਡੀਸ਼ਨਸ ਨੇ, ਜਿਵੇਂ ਆਪਾਂ ਨੂੰ ਲਾ ਲਓ ਤੁਸੀਂ ਸ਼ੂਗਰ ਆ, ਹਾਈ ਬਲੱਡ ਪ੍ਰੈਸ਼ਰ, ਸਾਹ ਦੀ ਤਕਲੀਫ, ਦੌਰਾ ਪੈਣਾ, ਚਮੜੀ ਦੇ ਰੋਗ, ਡਿਪਰੈਸ਼ਨ, ਐਂਗਜ਼ਾਇਟੀ, ਜੋੜਾਂ ਦਾ ਦਰਦ, ਡਿਮੈਂਸ਼ੀਆ, ਜਿਹੜੀ ਯਾਦ ਸ਼ਕਤੀ ਚੱਲ ਜਾਂਦੀ, ਅਸੀਂ ਉਹ ਮੈਨੇਜ ਕਰ ਸਕਦੇ ਹਾਂ ਕਿ ਜਿਸਨੂੰ ਆਲਰੇਡੀ ਪ੍ਰੋਬਲਮ ਹੈ ਮੈਂ ਉਹ ਮੈਨੇਜ ਕਰ ਸਕਦੀ ਹਾਂ। ਤੇ ਜੇ ਕਿਸੇ ਨੂੰ ਐਡਵਾਂਸ ਜਿਵੇਂ ਸਮਝ ਲਓ ਤੁਸੀਂ ਹਾਰਟ ਦੀ ਪ੍ਰੋਬਲਮ ਆ ਜਾਂ ਲੰਗਸ ਦੀ ਪ੍ਰੋਬਲਮ ਆ ਜਾਂ ਸਕਿਨ ਦਾ ਇਸ਼ੂ ਨਹੀਂ ਹੋ ਰਿਹਾ ਜਾਂ ਕਿਸੇ ਨੂੰ ਆਪਣੀਆਂ ਔਰਤਾਂ ਵਾਲੀ ਪ੍ਰੋਬਲਮ ਆ, ਤੇ ਫਿਰ ਅਸੀਂ ਉਹਨਾਂ ਨੂੰ ਅਕੋਰਡਿੰਗਲੀ ਜੇ ਕੋਈ ਹੈਂਡਰਿਕਸ ਕਾਉਂਟੀ ਚ ਰਹਿੰਦਾ ਮੈਂ ਉੱਥੇ ਰੈਫਰ ਕਰਾਂਗੀ, ਮੇਰੇ ਬਹੁਤ ਕਨੈਕਸ਼ਨ ਨੇ ਉੱਧਰਲੀ ਸਾਈਡ ਤੇ ਹੈਂਡਰਿਕਸ ਕਾਉਂਟੀ ਚ। ਤੇ ਜੇ ਕੋਈ ਗ੍ਰੀਨਵੁੱਡ ਵਾਲੇ ਆ ਜਾਂ ਕਾਰਮਲ ਵਾਲੇ ਆ ਉੱਧਰ ਅਸੀਂ ਸਪੈਸ਼ਲਿਸਟ ਨੂੰ ਰੈਫਰ ਕਰਦੇ ਹਾਂ ਜੀ। ਜੀ ਰੋਜ਼ੀ ਜੀ, ਇਸੇ ਤਰ੍ਹਾਂ ਹੀ ਆ, ਤੁਸੀਂ ਜੁੜੇ ਰਹੋ ਸਾਡੇ ਨਾਲ ਦੋਸਤੋ। ਆਪਾਂ ਹੋਰ ਵੀ ਗੱਲਾਂ ਜਿਹੜੀਆਂ ਨੇ ਕਲੀਅਰ ਕਰਾਂਗੇ ਕਾਮਿਆਂ ਜੀ ਨਾਲ ਗੱਲਾਂ ਕਰਾਂਗੇ। ਇੱਕ ਜਿਹੜੀ ਬ੍ਰੇਕ ਆ, ਜਦੋਂ ਵੀ ਕਿਤੇ ਵਧੀਆ ਗੈਸਟ ਹੁੰਦਾ ਜਾਂ ਵਧੀਆ ਟੌਪਿਕ ਚੱਲਦਾ, ਸਮਾਂ ਬੜੀ ਜਲਦੀ ਨਿਕਲ ਜਾਂਦਾ, ਪਤਾ ਨਹੀਂ ਕਦੋਂ ਨਿਕਲ ਜਾਂਦਾ। ਅੱਧੋ ਇੱਕ ਛੋਟੀ ਜਿਹੀ ਬ੍ਰੇਕ, ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਫਿਰ ਆਪਾਂ ਇਸੀ ਜੋ ਹੈਲਥ ਟਿਪਸ ਹਨ ਉਹਨਾਂ ਬਾਰੇ ਗੱਲ ਕਰਾਂਗੇ ਇਹਨਾਂ ਨਾਲ। ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਮਿਲਦੇ ਜੀ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਨਿੱਘਾ ਸਵਾਗਤ ਹੈ ਸਾਰੇ ਦਰਸ਼ਕਾਂ ਦਾ। ਆਪਾਂ ਫਿਰ ਹੈਲਥ ਟਿਪਸ ਦੀ ਬਾਰੇ ਗੱਲ ਕਰਦੇ ਹਾਂ। ਆਪਾਂ ਵੈਲਕਮ ਕਰਦੇ ਹਾਂ ਕਾਮਨਾ ਜੀ ਨੂੰ। ਕਾਮਨਾ ਅਗਰਵਾਲ ਜੀ, ਤੁਹਾਡਾ ਵੈਲਕਮ ਆ। ਜੀ ਕਾਮਨਾ ਜੀ, ਆਪਾਂ ਬਾਤ ਕਰੇਂਗੇ ਆਪਣੇ, ਆਪ ਪਹਿਲੇ ਤੋਂ ਬਤਾਈ ਕਿ ਆਪ ਇੰਡੀਆ ਸੇ ਕਹਾਂ ਸੇ ਹੈਂ ਔਰ ਆਪਕਾ ਸਟੱਡੀ ਬੇਸਿਸ ਯਹਾਂ ਪੇ ਕਿਆ ਹੈ। ਤੋ ਥੈਂਕ ਯੂ ਜਸਟ ਟੀਵੀ ਕੋਈ ਅਪਰਚੁਨਿਟੀ ਦੇਣੇ ਕੇ ਲਿਏ। ਔਰ ਸਤਿ ਸ਼੍ਰੀ ਅਕਾਲ ਭਾਜੀ, ਸਭ ਆਪਕੇ ਦਰਸ਼ਕੋਂ ਕੋ ਵੀ ਮੇਰਾ ਗਿਆ ਭਰਾ ਨਮਸਤੇ। ਸੋ ਮੈਂ ਇੰਡੀਆ ਸੇ ਹੂੰ, ਮੈਂ ਦਿੱਲੀ ਮੈਂ ਪੈਦਾ ਹੋਈ ਥੀ ਔਰ ਬੜੀ ਹੋਈ, ਔਰ ਹਮ ਲੋਗ ਯਹਾਂ ਪਰ ਯੂ ਐਸ ਮੈਂ ਮੂਵ ਹੋਏ। ਮੈਂ ਐਕਚੁਲੀ ਅਕੇਲੇ ਆਈ ਥੀ ਪਹਿਲੇ ਤੋਂ 1997 ਮੈਂ। ਆਕੂਪੇਸ਼ਨਲ ਥੈਰੇਪਿਸਟ ਹੂੰ ਮੇਰਾ ਪ੍ਰੋਫੈਸ਼ਨ, ਤੋ ਮੈਨੇ ਡਿਫਰੈਂਟ ਨਰਸਿੰਗ ਫੈਸਿਲਿਟੀਜ਼ ਔਰ ਡਿਫਰੈਂਟ ਹਾਸਪਿਟਲਸ ਔਰ ਆਊਟ ਪੇਸ਼ੈਂਟ ਕਲਿਨਿਕ ਮੈਂ ਕਾਮ ਕੀਆ ਥਾ। ਹਮ ਲੋਗ ਮਨਸੀ ਏਰੀਆ ਮੈਂ ਆਏ ਥੇ, ਮਨਸੀ ਇੰਡੀਆਨਾ, ਤੋ ਮੇਰਾ ਜ਼ਿਆਦਾ ਟਾਈਮ ਜਿਤਨਾ ਵੀ ਯੂ ਐਸ ਮੈਂ ਰਹੇ ਹੈ ਹਮ ਲੋਗ ਇੰਡੀਆਨਾ ਮੈਂ ਹੀ ਰਹੇ ਹੈ। ਥੋੜ੍ਹਾ ਬਹੁਤ ਇਧਰ ਉਧਰ ਦੂਸਰੀ ਸਟੇਟ ਮੈਂ ਆਰਕਿਨਸਾ ਔਰ ਵੈਸਟ ਵਰਜੀਨੀਆ ਮੈਂ, ਲੇਕਿਨ ਜ਼ਿਆਦਾ ਟਾਈਮ 20 ਸਾਲ ਸੇ ਵੀ ਜ਼ਿਆਦਾ ਇੰਡੀਆਨਾ ਮੈਂ ਹੀ ਰਹੇ ਹੈ। ਤੋ ਅਬ ਇਸ ਤਰ੍ਹਾਂ ਸੇ ਇੰਡੀਆਨਾ ਮੇਰਾ ਘਰ ਹੈ, ਯਹਾਂ ਪਰ ਕਾਫੀ ਜਾਨ ਪਹਿਚਾਨ ਹੈ, ਬਹੁਤ ਪਿਆਰ ਸੇ ਜੈਸੇ ਰੋਜ਼ੀ ਨੇ ਕਿਹਾ ਹਮਾਰੇ ਬੱਚੇ ਵੀ ਯਹਾਂ ਇਹੀਂ ਪਰ ਬੜੇ ਹੋਏ ਥੇ। ਤੋ ਯਹਾਂ ਪਰ ਆਕੂਪੇਸ਼ਨ ਥੈਰੇਪੀ ਮੈਂ ਕਾਮ ਕਰਦੀ ਹੂੰ, ਔਰ ਮੈਨੇ 2020 ਮੈਂ ਯੋਗਾ ਕਾ ਸਰਟੀਫਿਕੇਸ਼ਨ ਲਿਆ, ਯੋਗਾ ਟੀਚਰਸ ਟ੍ਰੇਨਿੰਗ। ਵੈਸੇ ਮੈਂ ਖੁਦ ਆਪਣਾ ਪ੍ਰੈਕਟਿਸ 2009 ਸੇ ਕਰ ਰਹੀ ਹੂੰ। ਮੁਝੇ ਲਗਤਾ ਹੈ ਕਿ ਯੋਗਾ ਮੇਰੇ ਦਿਲ ਕੇ ਬਹੁਤ ਕਰੀਬ ਹੈ। ਇੱਕ ਤੋਂ ਓਬਵੀਅਸਲੀ ਇਸਕੀ ਓਰੀਜਿਨ ਹਮਾਰੇ ਰੂਟਸ ਇੰਡੀਆ ਸੇ ਕਨੈਕਟਡ ਹੈ, ਔਰ ਪੂਰੀ ਜਰਨੀ ਜਿਤਨਾ ਆਪ ਐਕਸਪਲੋਰ ਕਰਤੇ ਜਾਓ ਆਪ, ਇਹ ਇੱਕ ਮੁਝੇ ਲਗਤਾ ਹੈ ਇੱਕ ਬਹੁਤ ਬੜੇ ਸਮੁੰਦਰ ਕੇ ਤਰ੍ਹਾਂ ਸੇ ਹੈ।
और जितना आप इसमें अंदर जितना चलते जाते हैं उतना ज्यादा आप और अच्छा लगता है अपने शरीर के बारे में। तो अभी मैं योगा प्रैक्टिस करती हूँ, मैं योगा क्लासेस कराती हूँ और हम लोग का ब्राउन्सबर्ग का कॉन्सेप्ट रोजी से मिलने से शुरू हुआ। जी एक आप बताइए कि जरूर बताना कि जो ब्राउन्सबर्ग ने अपने ये क्लिनिक खोला है इंडियंस के लिए, स्पेशली दो लैंग्वेज, तीन लैंग्वेज, इंग्लिश भी है वहाँ, हिंदी, पंजाबी, आप बताइए कि जो वहाँ और क्या क्या आप कर रहे हैं? खाली योगा है और जैसे रोजी ने बताया, आप बताइए क्लिनिक के बारे में थोड़ा। प्राइमरी केयर के साथ साथ प्राइमरी केयर में जैसे रोजी है वो लीड कर रही है और एस्थेटिशियन है हमारी ब्यूटी सर्विसेज के लिए और योगा है। तो योगा और वेलनेस इज मोर अबाउट डिफरेंट क्लासेस। जैसे मुझे लगता है स्पेशली अब हम लोग ये पैंडेमिक हमने इतना बड़ा सब पूरी दुनिया ने देखा, तो डेफिनेटली डिजीज मैनेजमेंट तो बहुत बड़ी बड़ा है ही, लेकिन डिजीज प्रिवेंशन इज अ बिग पार्ट ऑफ एवरीथिंग जो हम लोगों को सोचना चाहिए, सीखना चाहिए। तो योगा, एक्सरसाइज, स्टेइंग एक्टिव, हम लोग थोड़ा आयुर्वेदिक प्रोडक्ट्स भी लॉन्च करेंगे वहाँ पर। तो इस तरह से हमने स्ट्रेंथ ट्रेनिंग क्लासेस है और धीरे धीरे हम लोग जूम क्लासेस भी वहाँ ऐड करेंगे। सो हॉट योगा वी आर ऑल्सो वेरी पैशनेट अबाउट कि जो क्लिनिक में हीटर्स हैं वहाँ पर आप हीट में जब आप योगा करते हैं तो आपके शरीर से टॉक्सिन रिलीज होते हैं और आपकी स्ट्रेंथ, अंदर की स्ट्रेंथ बढ़ती है, इम्यूनिटी बढ़ती है। तो जैसे मैंने कहा अभी पैंडेमिक के चलते हम लोगों को अपनी अंदरूनी और अंदरूनी शक्ति पे ज़्यादा काम करना है और डिजीज मैनेज तो करनी ही है अगर हो जाए, लेकिन उसको प्रिवेंट करना एक बहुत बड़ा इम्पोर्टेंट स्टेप है मेरे हिसाब से। जी योगा के सिवाय और कौन कौन सी सुविधाएं जो आप वहाँ दे रहे हैं? हमारे क्लिनिक में योगा है और एस्थेटिक्स है। एस्थेटिक्स में डिफरेंट डर्मल फिलर्स और बोटॉक्स इंजेक्शंस, विटामिन डी इंजेक्शंस, बी12 इंजेक्शंस फॉर योर इम्यूनिटी, कैबेला, एंड आप पूरी जानकारी के लिए हमारी वेबसाइट पे जा सकते हैं harmonyprimarycare.com। और हमारी एस्थेटिशियन है, उनका नाम है कीसा मैसर, वो भी रजिस्टर्ड नर्स है और वो काफ़ी टाइम से इस एरिया में काम कर रही हैं। बहुत ही पर्सनेबल है, बहुत ही प्रेजेंटेबल है और जैसे रोजी और मैं है, अगर किसी को अगर लैंग्वेज प्रॉब्लम है तो हम पंजाबी में और हिंदी में उनको हेल्प कर सकते हैं। सो दैट इज द अदर सर्विस दैट वी ऑफर देयर। जी आपका कहने का मतलब कि आप हेल्थी होने के साथ साथ सुंदर भी रह सकते हैं। बिल्कुल अंदरूनी और बाहरूनी, बाहर की सुंदरता दोनों बहुत इम्पोर्टेंट है। करेक्ट जी। नहीं, मैं आपको दोनों को बहुत मुबारकबाद देना चाहता हूँ कि आप दोनों ने इकट्ठा होकर ये बहुत बढ़िया वेंचर जो बनाया है बहुत अच्छा है। और उसके साथ साथ ये कहूँगा कि जो भी हिंदी पंजाबी अगर किसी को अगर क्वेश्चन है, वो प्रॉब्लम है अगर किसी तरह का लैंग्वेज का, और इंश्योरेंस का भी, खास करके इंश्योरेंस के बारे में बताइए, अगर किसी का इंश्योरेंस नहीं है तो उसके लिए आप क्या कर सकते? सो जिन्हां दी इंश्योरेंस नहीं है, जिदे कोल भी इंश्योरेंस नहीं है, वो ए ना सोचे कि सानू कोई जड़ियां फैसिलिटीज ने, जिवें मेरी कोशिश यही है कि जड़ियां बेसिक सेहत दियां निजी जरूरतां ने हरेक नू अवेलेबल होनियां चाहीदियां, चाहे कोई गरीब आ, अमीर आ, वड्डा, सब किसी नू सेहत जरूरी, मतलब बेसिक नेसेसिटीज जरूर मिलनियां चाहीदियां ने, बेसिक अपनियां जड़ियां आपां कहिंदे आ कि सर्विसिज। ते इंश्योरेंस नहीं, असीं मेडिकेयर सारियां इंश्योरेंसिज लैंदे आ। जे किसी कोल इन्हां च कोई भी इंश्योरेंस नहीं है ते असीं उहनां दे नाल, ਸਾਡਾ ਇੱਕ ਸਿਸਟਮ ਹੈ ਜਿਹਨੂੰ ਅਸੀਂ ਕਹਿੰਦੇ ਆ ਪੇ ਪਰ ਸਰਵਿਸ, ਉਹ ਜਿਹੋ ਜਿਹੀ ਤੁਹਾਡੀ ਵਿਜ਼ਿਟ ਹੋਏਗੀ ਉਹਨੇ ਅਸੀਂ ਚਾਰਜ ਕਰਾਂਗੇ। ਤੇ ਮੈਂ ਇੱਥੇ ਥੋੜਾ ਜਿਹਾ ਹੋਰ ਮੈਂਸ਼ਨ ਕਰਨਾ ਚਾਹੁੰਦੀ ਆ ਅਸਥੈਟਿਕਸ ਬਾਰੇ ਬਰੀਫਲੀ, ਰੀਅਲੀ ਕੁਇਕ ਭਾਜੀ, ਕਿ ਸਾਡੇ ਕੋਲ ਬੋਟਾਕਸ, ਫਿਲਰਸ, ਡਰਮੋਪਲੇਨ, ਮਾਈਕਰੋ ਨੀਡਲਿੰਗ ਜਿਨ੍ਹਾਂ ਦੇ ਸਕਾਰ ਵਗੈਰਾ ਪੈ ਜਾਂਦੇ ਆ ਕਿਸੇ ਗੱਲ ਕਰਕੇ, ਕੈਮੀਕਲ ਪੀਲਸ ਜਿਵੇਂ ਕਾਮਨਾ ਨੇ ਦੱਸਿਆ, ਇਮਿਊਨ ਬੂਸਟ ਇੰਜੈਕਸ਼ਨ, ਲਾਈਪੋਮਿਨੋ ਇੰਜੈਕਸ਼ਨ, ਉਹ ਫੈਟ ਬਰਨਿੰਗ ਇੰਜੈਕਸ਼ਨ ਨੇ, ਤੇ ਨਾਲ ਅਸੀਂ ਹਾਈ ਸਕੂਲ ਦੇ ਕਰਾਂਗੇ ਬੱਚਿਆਂ ਨੂੰ ਚਾਹੀਦਾ ਸਪੋਰਟਸ ਦੇ ਲਈ, ਉਹ ਵੀ ਕਰਨੇ ਨੇ। ਤੇ ਥੋੜੀ ਦੇਰ ਦੇ ਵਿੱਚ ਹੀ ਅਸੀਂ DOT ਫਿਜ਼ੀਕਲ ਵੀ ਐਡ ਕਰ ਰਹੇ ਹਾਂ, ਜਿਹੜੇ ਆਪਣੇ ਟਰੱਕ ਡਰਾਈਵਰ ਵੀਰਾਂ ਨੂੰ ਚਾਹੀਦਾ ਹੁੰਦਾ ਜਾਂ ਭੈਣਾਂ ਨੂੰ ਚਾਹੀਦਾ ਹੁੰਦਾ, CDL ਫਿਜ਼ੀਕਲ ਵੀ ਮੈਂ ਐਡ ਕਰ ਰਹੀ ਹਾਂ ਜਲਦੀ। ਤੇ ਨਾਲ ਇੱਕ ਹੋਰ ਕਿ ਅਸੀਂ ਪ੍ਰੀ ਇੰਪਲੋਇਮੈਂਟ ਫਿਜ਼ੀਕਲ ਵੀ ਕਰਦੇ ਹਾਂ, ਜਿਹੜੇ ਕਿ ਜਦੋਂ ਆਪਾਂ ਜੋਬ ਪਹਿਲਾਂ ਕਈ ਕੰਪਨੀਆਂ ਦੀ ਰਿਕੁਆਇਰਮੈਂਟ ਹੁੰਦੀ, ਉਹ ਵੀ ਅਸੀਂ ਮੁਹੱਈਆ ਕਰਦੇ ਹਾਂ। ਜੀ ਨਹੀਂ, ਬਹੁਤ ਬਹੁਤ ਵਧੀਆ ਗੱਲ ਹੈ ਜਿਹੜਾ ਕਿ ਇੱਕ ਰੂਫ ਦੇ ਅੰਡਰ ਤੁਸੀਂ ਸਾਰਾ ਕੁਛ ਲੈ ਕੇ ਆ ਰਹੇ, ਕਿਉਂਕਿ ਕਾਫੀ ਜਿਹੜੇ ਆਪਣੇ ਪੰਜਾਬੀ ਨੇ ਜਿਹੜੇ ਇਸ ਵੇਲੇ ਸਰੋਤੇ ਸੁਣ ਰਹੇ ਹੋ,
ਜ਼ਰੂਰ ਦੱਸਣਾ ਚਾਹੁੰਗਾ ਕਿ ਕਾਫੀ ਜਿਹੜੀਆਂ ਪ੍ਰੋਬਲਮਾਂ ਲੈਂਗੁਏਜ ਕਰਕੇ ਆਉਂਦੀਆਂ ਤੁਸੀਂ ਜੋ ਹੈ ਸਪੈਸ਼ਲੀ ਸਾਡੀ ਲੇਡੀਜ਼ ਲਈ, ਕਿਉਂਕਿ ਸਾਡੀ ਲੇਡੀਜ਼ ਕਾਫੀ ਸ਼ਾਈ ਹੁੰਦੀਆਂ ਨੇ, ਉਹ ਕਈ ਗੱਲਾਂ ਜਿਹੜੀਆਂ ਉਹ ਨਹੀਂ ਦੱਸ ਸਕਦੇ ਜਾਂ ਉਹਨਾਂ ਨੂੰ ਦੱਸਣਾ ਨਹੀਂ ਆਉਂਦਾ ਇੰਗਲਿਸ਼ ਦੇ ਵਿੱਚ ਕਿ ਕੀ ਪ੍ਰੋਬਲਮ ਆ, ਤੇ ਉਹ ਜ਼ਰੂਰ ਇਹਨਾਂ ਦਾ ਤੁਸੀਂ ਇੱਕ ਵਾਰ ਮੈਂ ਤੁਹਾਨੂੰ ਕਹੂੰਗਾ ਜ਼ਰੂਰ ਆਪਣਾ ਜਿਹੜਾ ਫੋਨ ਨੰਬਰ ਤੇ ਵੈਬਸਾਈਟ ਉਹ ਦੁਬਾਰਾ ਜ਼ਰੂਰ ਬੋਲ ਦਿਓ, ਇੱਕ ਐਡਰੈਸ ਕਿ ਕਲੀਨਿਕ ਦਾ ਐਡਰੈਸ ਕੀ ਹੈ। ਹਾਂਜੀ, ਤੇ ਸਾਡੇ ਮੈਂ ਇੱਕ ਗੱਲ ਹੋਰ ਮੈਂਸ਼ਨ ਕਰਨੀ ਚਾਹੁੰਦੀ ਹਾਂ, ਜਿਹੜੀ ਸਾਡੀ ਕੋਲੈਬੋਰੇਟਿੰਗ ਡਾਕਟਰ ਆ ਉਹ ਤੇਲਗੂ ਵੀ ਬੋਲਦੇ ਆ, ਸੋ ਜਿਹੜੇ ਆਪਣੇ ਤੇਲਗੂ ਵੀਰ ਭੈਣਾਂ ਨੇ ਉਹ ਤੇਲਗੂ ਵੀ ਬੋਲਦੇ ਆ, ਤੇ ਕਾਮਨਾ ਹਿੰਦੀ ਬੋਲਦੀ ਆ, ਮੈਂ ਹਿੰਦੀ ਪੰਜਾਬੀ ਉਰਦੂ ਸਮਝ ਲੈਂਦੀ ਹਾਂ ਤੇ ਇੰਗਲਿਸ਼ ਆਬਵੀਅਸਲੀ, ਤੇ ਪਰ ਜਿਹੜੀ ਡਾਕਟਰ ਵੀਨਾ ਰੈਡੀ ਸਾਡੀ ਕੋਲੈਬੋਰੇਟਿੰਗ ਡਾਕਟਰ ਆ ਉਹ ਆਪਣੀ ਤੇਲਗੂ ਵੀ ਬੋਲ ਲੈਂਦੇ ਆ ਥੋੜੀ ਬਹੁਤ। ਸੋ ਸਾਡੀ ਵੈਬਸਾਈਟ ਹੈ ਜੀ www.harmonyprimarycare.com, ਤੇ ਸਾਡਾ ਫੋਨ ਨੰਬਰ ਹੈ ਜੀ 317-456-0411, ਤੇ ਸਾਡਾ ਐਡਰੈਸ ਹੈ ਜੀ 640-640 ਪੈਟ੍ਰਿਕ ਪਲੇਸ, ਸਵੀਟ ਬੀ ਐਸ ਐਨ ਬੋਏ, ਬ੍ਰਾਂਸਬਰਗ ਇੰਡੀਆਨਾ 4611। ਅਗੇਨ ਇਹ ਹੈਗਾ ਜੀ 640 ਪੈਟ੍ਰਿਕ ਪਲੇਸ, ਸਵੀਟ ਬੀ, ਬ੍ਰਾਂਸਬਰਗ ਇੰਡੀਆਨਾ 46112। ਜੀ, ਇਹ ਜਿੱਥੇ ਤੱਕ ਮੈਨੂੰ ਲੱਗਦਾ ਜੇ ਕੋਈ ਬ੍ਰਾਂਸਬਰਗ ਬਾਰੇ ਜਾਣਦਾ ਜਿੱਥੇ ਨਵਾਂ ਕਰੋਗਰ ਬਣ ਰਿਹਾ ਉਹਦੇ ਬਿਲਕੁਲ ਪਿਛਲੇ ਪਾਸੇ ਆ। ਹਾਂਜੀ, ਜੇ ਜਿਨ ਬ੍ਰਾਂਸਬਰਗ ਬਾਰੇ ਪਤਾ ਇਹ ਆਪਣਾ ਪੋਸਟ ਆਫਿਸ ਤੇ ਕਰੋਗਰ ਦੇ ਪਿੱਛੇ ਜੇ ਪੈ ਜਾਂਦਾ, ਸੋ ਇਹ 74 ਬਿਲਕੁਲ ਨੇੜੇ ਆ ਜੀ, ਜਦੋਂ ਤੁਸੀਂ ਐਗਜ਼ਿਟ ਲੈਣੇ ਹੋ 465 ਤੋਂ 74 ਦਾ ਐਗਜ਼ਿਟ ਉਤਰਦੇ ਆ, ਬਿਲਕੁਲ 2 ਕੁ ਮੀਲ ਹੋਣਾ ਉੱਥੋਂ, 1.5-2 ਮੀਲ। ਤੋ ਸਾਡੀ ਕੋਸ਼ਿਸ਼ ਇਹੀ ਸੀ ਕਿ ਸਾਰਾ ਕੁਛ ਮਤਲਬ ਸਾਰੇ ਲੋਕਾਂ ਲਈ ਇਹ ਮੁਹੱਈਆ ਹੋਵੇ, ਆਪਣਾ ਵੈਸਟ ਸਾਈਡ ਲਈ ਵੀ, ਗ੍ਰੀਨਵੁੱਡ ਤੋਂ ਵੀ ਬਹੁਤ ਹੀ ਦੂਰ ਨਹੀਂ ਹੈ, ਕਾਰਮਲ ਇੰਡੀਆਨਾ ਜ਼ਾਇਨਸ, ਕਾਰਮਲ ਫਿਸ਼ਰ ਜ਼ਾਇਨਸਵਲ ਤੋਂ ਵੀ ਦੂਰ ਨਹੀਂ ਹੈ, ਤੇ ਆਪਣਾ ਬ੍ਰਾਂਸਬਰਗ, ਐਨਫੀਲਡ ਤੇ A1 ਤੋਂ ਵੀ ਨੇੜੇ ਹੈ। ਜੀ ਨਹੀਂ, ਮੈਨੂੰ ਲੱਗਦਾ ਕਿ ਕਾਫੀ ਜਿਹੜਾ ਹੈਲਪਫੁਲ ਹੋਊਗਾ, ਬਿਲਕੁਲ ਹਾਈਵੇ ਦੇ ਉੱਪਰ ਆ, ਕਿਉਂਕਿ ਮੈਂ ਤਾਂ ਬ੍ਰਾਂਸਬਰਗ ਬਾਰੇ ਬਹੁਤ ਕੁਝ ਜਾਣਦਾ, ਛੋਟਾ ਟਾਊਨ ਆ, ਲੇਕਿਨ ਹੁਣ ਤਾਂ ਕਾਫੀ ਡਿਵੈਲਪ ਹੋ ਰਿਹਾ, ਜਿੰਨਾ ਫੈਕਟਰੀਜ਼ ਵਗੈਰਾ ਕਾਫੀ ਬਣ ਗਈਆਂ। ਬਿਲਕੁਲ ਹਾਈਵੇ ਤੋਂ ਉਤਰ ਕੇ ਐਗਜ਼ਿਟ ਲੈ ਕੇ ਨਵਾਂ ਕਰੋਗਰ ਬਣਦਾ ਪਿਆ, ਉਹਦੇ ਬਿਲਕੁਲ ਹੀ ਪਿਛਲੀ ਸਾਈਡ ਤੇ ਆ। ਜੇ ਕਿਸੇ ਵੀ ਮੇਰੇ ਭੈਣ ਵੀ ਨੂੰ ਕੋਈ ਹੈਲਪ ਚਾਹੀਦੀ ਹੋਵੇ, ਜੇ ਤੁਹਾਨੂੰ ਇਹਨਾਂ ਦਾ ਨੰਬਰ ਨਹੀਂ ਵੀ ਮਿਲਦਾ, ਮੇਰਾ ਨੰਬਰ ਮੈਂ ਹਰ ਵਾਰੀ ਬੋਲ ਕੇ ਜਾਣਾ ਜੋ ਸਕਰੀਨ ਤੇ ਪਰਸਨਲ ਨੰਬਰ ਵੀ ਆਉਂਦਾ ਹੈ 317-5853-5585, ਫਿਰ ਮੇਰੀ ਈਮੇਲ ਵੀ ਹੈ brad@justbroadcasting.com ਜਾਂ info@justbroadcasting.com, ਤੁਸੀਂ ਸਾਨੂੰ ਵੀ ਈਮੇਲ ਭੇਜ ਸਕਦੇ ਹੋ। ਹੋਰ ਵੀ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਜਿੱਦਾਂ ਰੋਜ਼ੀ ਨੇ ਦੱਸਿਆ ਕਿ DOT ਦਾ ਵੀ ਐਡ ਕਰ ਰਹੇ ਹਾਂ, ਜੇ ਤੁਸੀਂ ਕੋਈ ਇਹਨਾਂ ਤੋਂ ਇਸ ਵੇਲੇ ਪੁੱਛਣਾ ਚਾਹੁੰਦੇ, ਲਾਈਵ ਸ਼ੋਅ ਹੁੰਦਾ ਤੁਸੀਂ ਪੁੱਛ ਸਕਦੇ ਹੋ, ਫਿਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੇਲਗੂ ਡਾਕਟਰ ਨੂੰ ਵੀ ਜ਼ਰੂਰ ਲੈ ਕੇ ਆਵਾਂਗੇ, ਤਾਂ ਕਿ ਜਿਹੜੀਆਂ ਪ੍ਰੋਬਲਮਾਂ ਸਾਨੂੰ ਆਉਂਦੀਆਂ ਨੇ ਉਹ ਨਾ ਆਉਣ। ਰੋਜ਼ੀ ਤੇ ਕਾਮਨਾ ਜੀ, ਮੈਂ ਤੁਹਾਨੂੰ ਲਾਸਟ ਟਾਈਮ ਜਾਂਦੇ ਜਾਂਦੇ ਟਾਈਮ ਹੈ ਜਿਹੜਾ ਹੋ ਚੱਲਿਆ, ਕਿ ਤੁਸੀਂ ਜਾਣ ਤੋਂ ਪਹਿਲਾਂ ਕੀ ਸੰਦੇਸ਼ ਦੇਣਾ ਚਾਹੁੰਦੇ ਆਪਣੇ ਪੰਜਾਬੀਆਂ ਨੂੰ, ਪੰਜਾਬੀ ਵਿੱਚ ਤੇ ਹਿੰਦੀ ਵਿੱਚ, ਵਾਰੀ ਵਾਰੀ ਜੀ? मैं सबसे हाथ जोड़ के बोलूंगी कि आप हमारा सहयोग दें, हमारा ये पहला वेंचर है, होपफुली आप हमें आशीर्वाद दीजिए कि हम इसमें सक्सेसफुल हों। हमारी रोजी की और मेरी दोनों की बहुत इच्छा है कि गुड हेल्थ एंड गुड सर्विसेज टू ब्रिंग टू ऑल ऑफ यू, और आप लोग स्वस्थ रहें और मस्त रहें। धन्यवाद जी। रोजी थोड़ी, सत श्री अकाल जी। मैं सारे आगे बेनती करांगी कि ਜਿਸ ਤਰ੍ਹਾਂ ਮੈਨੂੰ ਪਰਮਾਤਮਾ ਨੇ ਇਸ ਸੇਵਾ ਦੇ ਕਾਬਲ ਸਮਝਿਆ, ਉਸ ਤੋਂ ਬਾਅਦ ਮੇਰੇ ਮਾਂ ਪਿਓ ਦਾ ਜਿਨ੍ਹਾਂ ਨੇ ਮੈਨੂੰ ਸਕੂਲ ਭੇਜਿਆ, ਮੇਰੇ ਹਸਬੈਂਡ ਦਾ ਜਿਨ੍ਹਾਂ ਨੇ ਮੋਢੇ ਨਾਲ ਮੋਢਾ ਜੋੜਿਆ, ਮੇਰੇ ਵੱਡੇ ਬ੍ਰਦਰ ਦਾ ਜਿਹਨੇ ਸਾਨੂੰ ਇੰਡੀਆਨਾ 'ਚ ਮੂਵ ਕਰਾਇਆ ਤੇ ਉਹਨੇ ਬਹੁਤ ਹੈਲਪ ਕੀਤੀ ਹੈ, ਮੈਂ ਇਸ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਮੇਰਾ ਸਾਥ ਦਿਓਗੇ ਇਸ ਐਡਵੈਂਚਰ ਦੇ ਵਿੱਚ, ਇਸ ਜਰਨੀ ਦੇ ਵਿੱਚ। ਤੇ ਮੈਂ ਚਾਹੁੰਦੀ ਹਾਂ ਕਿ ਸਿਹਤ ਤੇ ਮਾਨਸਿਕ ਪੱਖੋਂ ਸਾਡੇ ਆਪਣੀਆਂ ਫੀਮੇਲਸ, ਮੇਲਸ, ਬੱਚੇ ਸਾਰੇ ਰਾਜੀ ਰਹਿਣ। ਕਈ ਵਾਰੀ ਆਪਾਂ ਹੈਲਥ ਬਿਲਕੁਲ ਹੀ ਨਾ ਕਰਕੇ ਕਿਸੇ ਡਾਕਟਰ ਕੋਲ ਨਹੀਂ ਜਾਂਦੇ, ਸੋ ਮੇਰੀ ਕੋਸ਼ਿਸ਼ ਇਹੀ ਆ ਕਿ ਅਸੀਂ ਹੈਲਥ, ਬਿਊਟੀ, ਵੈਲਨੈਸ, ਪ੍ਰਾਇਮਰੀ ਕੇਅਰ ਸਾਰਾ ਕੁਛ ਇੱਕ ਛੱਤ ਦੇ ਥੱਲੇ ਹੋਵੇ ਤੇ ਪਰਮਾਤਮਾ ਸਭ ਨੂੰ ਰਾਜ਼ੀ ਰੱਖੇ ਜੀ। ਇਹ ਸਨ ਕਾਮਨਾ ਜੀ ਤੇ ਰੋਜ਼ੀ ਸੰਧੂ, ਜਿਨ੍ਹਾਂ ਨੇ, ਮੈਂ ਫਿਰ ਦੱਸਾਂਗਾ, ਬ੍ਰਾਂਸਬਰਗ ਦੇ ਵਿੱਚ ਇੱਕ ਛੱਤ ਥੱਲੇ ਸਾਰੀ ਜਿਹੜੀ ਮੈਡੀਕਲ ਫੈਸਿਲਿਟੀ ਆ ਉਹ ਖੋਲ੍ਹ ਦਿੱਤੀ ਹੈਗੀ ਆ। ਤੇ ਬਾਕੀ ਕਿਸੇ ਵੀ ਪੰਜਾਬੀ ਭੈਣ ਭਰਾ ਨੂੰ, ਕਿਸੇ ਬਜ਼ੁਰਗ ਨੂੰ, ਬੱਚੇ ਨੂੰ ਕੋਈ ਤਕਲੀਫ ਆ, ਤੁਹਾਡੇ ਕੋਲ ਇੰਸ਼ੋਰੈਂਸ ਵੀ ਨਹੀਂ ਹੈ ਜਾਂ ਲੈਂਗੁਏਜ ਨਹੀਂ ਆਉਂਦੀ, ਇਹ ਬੜਾ ਹੀ ਹੈਲਪਫੁਲ ਆ ਕਿ ਅੱਜ ਦੇ ਸਮੇਂ ਦੇ ਵਿੱਚ ਸਾਡੀ ਲੇਡੀਜ਼ ਨੇ ਕਿੱਡੀਆਂ ਮੱਲਾਂ ਮਾਰ ਲਈਆਂ ਕਿ ਹੁਣ ਕਲੀਨਿਕ ਵੀ ਖੋਲ੍ਹ ਦਿੱਤਾ।
ਜਿਹੜੇ ਅੱਗੇ ਬਾਕੀ ਕੌਮਾਂ ਨੇ ਖੋਲ੍ਹੇ ਹੋਏ ਸੀ, ਜਿੱਥੇ ਹਿੰਦੀ ਵਿੱਚ, ਤੇਲਗੂ ਵਿੱਚ, ਪੰਜਾਬੀ ਵਿੱਚ, ਇੰਗਲਿਸ਼ ਤਾਂ ਆਬਵੀਅਸਲੀ ਇਹਨਾਂ ਦੇ ਨਾਲ ਅਮੈਰੀਕਨ ਡਾਕਟਰ ਵੀ ਕੰਮ ਕਰਦੇ ਨੇ, ਲੇਡੀਜ਼ ਨੇ ਜਿਹੜੀਆਂ, ਕਿਉਂਕਿ ਮੈਂ ਇਹਨਾਂ ਦੇ ਕਲੀਨਿਕ ਜਾ ਕੇ ਆਇਆ, ਉਹ ਕਲੀਨਿਕ ਦੀਆਂ ਕੁਛ ਤਸਵੀਰਾਂ ਦਿਖਾਉਣੀਆਂ ਸੀ ਜਿਹੜੀਆਂ ਆਉਣ ਵਾਲੇ ਸਮੇਂ ਜ਼ਰੂਰ ਦਿਖਾਊਂਗਾ, ਜਿਹੜੀਆਂ ਥੋੜ੍ਹਾ ਲੇਟ ਹੋ ਗਿਆ, ਲੇਕਿਨ ਇਹਨਾਂ ਦੀ ਜੋ ਇੰਟਰਵਿਊ ਸੀ ਉਹ ਜ਼ਿਆਦਾ ਜ਼ਰੂਰੀ ਸੀ ਕਿ ਕਲੀਨਿਕ ਦੇ ਵਿੱਚ ਕੀ ਹੋ ਰਿਹਾ, ਜਿਸ ਤਰ੍ਹਾਂ ਦੱਸਿਆ ਯੋਗਾ, ਬੋਟਾਕਸ, ਹੋਰ ਵੀ ਜੋ ਹੈਲਥ ਰਿਲੇਟਡ ਪ੍ਰੋਬਲਮ ਆਉਣਗੀਆਂ ਉਹਨਾਂ ਦੇ ਨਾਲ, ਜੇ ਆਪ ਨਹੀਂ ਕਰਦੇ ਤਾਂ ਤੁਹਾਨੂੰ ਜ਼ਰੂਰ ਕਿਸੇ ਡਾਕਟਰ ਕੋਲ ਰੈਕਮੈਂਡ ਕਰਨਗੇ, ਕਿਉਂਕਿ ਰੈਕਮੈਂਡੇਸ਼ਨ ਕੀਤੀ ਹੋਈ ਜਿਹੜੀ ਹੁੰਦੀ ਹੈ ਉੱਥੇ ਜ਼ਿਆਦਾ ਕੇਅਰ ਕੀਤੀ ਜਾਂਦੀ ਹੈ। ਜੇ ਡਾਕਟਰ ਇਹ ਕਿਸੇ ਨੂੰ ਰੈਕਮੈਂਡ ਕਰਕੇ ਉਹਨੂੰ ਈਮੇਲ ਵੀ ਭੇਜਦੇ ਆ ਤਾਂ ਥੋੜ੍ਹੀ ਜਿਹੜੀ ਕੇਅਰ ਆ ਥੋੜ੍ਹੀ ਐਕਸਟਰਾ ਕੇਅਰ ਹੋ ਜਾਂਦੀ ਆ। ਇਹਦੇ ਵਿੱਚ ਨਾਲ ਜਿਹੜਾ ਸਮਾਂ ਆ ਉਹ ਅੱਜ ਫਿਰ ਜਲਦੀ ਹੋ ਗਿਆ, ਕਿਉਂਕਿ ਜਦੋਂ ਵੀ ਕੋਈ ਵਧੀਆ ਗੱਲ ਹੁੰਦੀ ਆ ਜਾਂ ਹੈਲਪਫੁਲ ਗੱਲ ਹੋਵੇ, ਸਮੇਂ ਦਾ ਪਤਾ ਨਹੀਂ ਲੱਗਦਾ ਕਿ ਸਮਾਂ ਇੰਨੀ ਜਲਦੀ ਬੀਤ ਜਾਂਦਾ। ਮੈਂ ਫਿਰ ਧੰਨਵਾਦ ਕਰੂੰਗਾ ਕਾਮਨਾ ਜੀ ਦਾ ਤੇ ਰੋਜ਼ੀ ਜੀ ਦਾ, ਜਿਨ੍ਹਾਂ ਨੇ ਅੱਜ ਸ਼ੋਅ ਤੇ ਆ ਕੇ ਟਾਈਮ ਕੱਢਿਆ ਸ਼ੋਅ ਲਈ, ਔਰ ਸਾਰੇ ਪੰਜਾਬੀਆਂ ਨੂੰ, ਹਿੰਦੀ ਵੀਰਾਂ ਨੂੰ, ਤੇਲਗੂ ਨੂੰ ਦੱਸਿਆ ਕਿ ਹੁਣ ਇਹ ਜਿਹੜੀ ਸੁਵਿਧਾ ਬਿਲਕੁਲ ਅਵੇਲੇਬਲ ਆ ਬ੍ਰਾਊਨਸਬਰਗ ਦੇ ਵਿੱਚ, ਬ੍ਰਾਊਨਸਬਰਗ ਇੰਡੀਆਨਾ, ਜਿਹੜਾ ਬਹੁਤ ਵਧੀਆ ਟਾਊਨ ਆ, ਜੇ ਤੁਸੀਂ ਮੂਵ ਵੀ ਹੋਣਾ ਚਾਹੁੰਦੇ ਹੋ, 5-star ਸਕੂਲ ਨੇ ਉੱਥੇ, ਤੇ ਤੁਸੀਂ ਜ਼ਰੂਰ ਇਸੇ ਤਰ੍ਹਾਂ ਹੀ ਸਾਡਾ ਜਿਹੜਾ ਸ਼ੋਅ ਦੇਖਦੇ ਰਿਹਾ ਕਰੋ। ਕਿਸੇ ਤਰ੍ਹਾਂ ਦੀ ਵੀ ਕੋਈ ਟਿਪ ਤੁਹਾਡੇ ਕੋਲ ਹੁੰਦੀ ਆ ਜਾਂ ਕੋਈ ਤੁਹਾਡੇ ਟਾਊਨ ਦੇ ਵਿੱਚ ਜਾਂ ਕਿਤੇ ਵੀ ਇੰਡੀਆਨਾ ਦੇ ਵਿੱਚ ਕੋਈ ਐਸਾ ਪੰਜਾਬੀ ਕਾਰੋਬਾਰ ਖੋਲ ਹੈ ਜਿਹੜਾ ਪੰਜਾਬੀਆਂ ਲਈ ਹੈਲਪਫੁਲ ਹੋਵੇ, ਤੁਸੀਂ ਜ਼ਰੂਰ ਸਾਨੂੰ ਕਾਲ ਕਰਕੇ ਦੱਸੋ, ਆਪਾਂ ਜ਼ਰੂਰ ਇਸ ਕਾਰੋਬਾਰ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ, ਔਰ ਸਾਡੇ ਪੰਜਾਬੀ ਔਰ ਜਿੰਨਾ ਇੰਡੀਅਨ ਭਾਈਚਾਰਾ ਉਹਨਾਂ ਦੀ ਹੈਲਪ ਕਰਨਾ ਚਾਹੁੰਦੇ ਹਾਂ। ਇਸੇ ਨਾਲ ਹੀ ਦੋਸਤੋ ਅੱਜ ਦਾ ਸ਼ੋਅ ਜਿਹੜਾ ਆਪਾਂ ਇੱਥੇ ਹੀ ਸਮਾਪਤ ਕਰਾਂਗੇ, ਮਿਲਾਂਗੇ ਨੈਕਸਟ ਟਿਊਜ਼ਡੇ ਸੇਮ 11 ਵਜੇ ਤੋਂ ਲੈ ਕੇ 11:30 ਤੱਕ। ਧੰਨਵਾਦ, ਸਤਿ ਸ਼੍ਰੀ ਅਕਾਲ।